आकाशवाणी है। खबरां दे इस बुलेटिन दे नाल मैं अवतार सिंह ढिल्लों। सब तो पहला खास खबरां। प्रधानमंत्री नरेंद्र मोदी अज दोपहर बाद देश विच कोविड संबंधी हालत ते संबंधित पहलुआं दा जायजा लैणगे। विश्व सेहत संस्था WHO ने चीन विच कोरोना वायरस संबंधी पैदा हो रही हालत ते चिंता जाहिर कीती है। पार्लियामेंट दीआं दोहां सभावां विच भारत चीन मुद्दे ते शोर शराबा होया। लोक सभा दोपहर बाद 2 बजे तक उठा दित्ती गई है। संयुक्त राष्ट्र सुरक्षा कौंसल ने म्यांमार बारे एक मता पास किया जिस विच फौजी जुंटा नूं आंग सान सूची समेत सारे सियासी कैदियों की रिहाई लई कहा है। भारत ते बंगलादेश दरमियान दूजा ते आखिरी क्रिकेट टेस्ट मैच ढाका विच खेडिया जा रहा है। प्रधानमंत्री नरेंद्र मोदी देश विच कोविड संबंधी हालत ते संबंधित पहलुआं दे जायजे लई अज दोपहर बाद एक उच्च पदरी मीटिंग करनगे। यह मीटिंग हाल ही विच चीन, जापान, दक्षिणी कोरिया, फ्रांस ते अमरीका विच कोविड-19 केसां विच आई तेजी दे मद्देनजर होएगी। कल सेहत मंत्री डॉ मनसुख मांडविया ने देश विच कोविड-19 की हालत बारे एक उच्च पदरी मीटिंग की प्रधानगी कीती सी। यह कहिंदिआं कि कोविड-19 हाला खत्म नहीं होया, उन्होंने अधिकारियों नूं पूरी तरह तैयार रहने ते निगरानी नूं मजबूत करने की हिदायत की। मंत्री ने लोगों नूं कोविड तो बचा लई ढुकवें विहार ते टीकाकरण की अपील की। उन्होंने दस्सिया कि एक नवां ते तेजी नाल फैलन वाला वेरियंट BF7 मिलिया जो चीन विच कोविड इन्फेक्शन विच तेजी लई जिम्मेवार है। विश्व सेहत संस्था WHO ने चीन विच कोविड-19 की पैदा हो रही हालत ते चिंता जाहिर कीती है। कल एक हफ्तावारी न्यूज कॉन्फ्रेंस विच WHO दे डायरेक्टर जनरल टेड्रस एडनॉम गैब्रेसिस ने कहा कि हालत दे व्यापक जोखम मुलांकन लई WHO नूं बीमारी दी गंभीरता ते होरनां तों इलावा हस्पताल विच दाखलियां बारे वेरवे सहित सूचना दी लोड़ है। उन्होंने कोविड-19 महामारी दे मूल बारे बेहतर समझ लई आलमी सेहत संस्था वालों मंगी गई जानकारी सांझी करने की मुड़ अपील की। पार्लियामेंट का सर्दियों की रुत का समागम तय समय तो 6 दिन पहला भलके अणमिथे समय लिए उठा दिता जाएगा। अज लोकसभा विच सिफर काल दौरान जद विरोधी मैंबर भारत चीन सरहदी मुद्दे ते बहस की मंग करदिआं रोस प्रगट कर रहे सन तां पार्लीमेंटरी मामलों बारे मंत्री प्रहलाद जोशी ने कहा कि कम काज बारे सलाहकार कमेटी ने सभा भलके तक अणमिथे समय लिए उठाने का फैसला किया। उन्होंने कहा कि कुछ बिलों नाल कई अहम बहसा हालां भी कीतियां जाणियां ने। उन्होंने विरोधी मैंबरां नूं सभा नूं चलन देने की अपील की। इस महीने की 7 तरीक नूं शुरू होया समागम 29 दिसंबर नूं खत्म होना सी। पहलां कई विरोधी नेतावां ने भी क्रिसमस ते नवें साल के मद्देनज़र समागम छेती खत्म करने की अपील की सी। लोकसभा भारत चीन मुद्दे ते रौले रप्पे करके दोपहर बाद 2 बजे तक उठा दिती गई है। अज सवेरे जदों सभा जुड़ी तो कांग्रेस, TMC, DMK ते होरना समेत विरोधी धिरां ने भारत चीन मुद्दे ते बहस की मंग करदे नारेबाजी शुरू कर दिती। लोकसभा स्पीकर ओम बिरला ने मैंबरां नूं प्रश्नकाल चलन की अपील की, पर रौला रप्पा जारी रहने ते स्पीकर ने सभा दोपहर 12 बजे तक उठा दिती ते मगरों दोपहर बाद 2 बजे तक इस नूं उठा दिता। पहला श्री बिरला ने कुछ देशों में कोविड केसा में वाधे नूं वेखदिआं हरेक नूं कोविड नियमां की पालना करने की अपील की। उन्होंने मैंबरां नूं चौकस रहन ते मास्क पाउण लई जनता दरमियान जागरूकता पैदा करने लई भी कहा। सरकार ने कहा है कि देश का पहला मानव सेहत पुलाड़ उड़ान मिशन गगनयान 2024 की चौथी तिमाही विच भेजा जाएगा। यह गल केंद्रीय मंत्री डॉ जितेंद्र सिंह ने लोकसभा विच एक लिखती जवाब विच दित्ती है। कही है मंत्री ने कहा कि अमले की सुरक्षा सर्वोच्च तौर पर अहम होने के मद्देनजर मानव सहित पुलाड़ उड़ान H1 मिशन तो पहला 2 मानव रहित उड़ाणा भेजिया जाएगियां जो कि वक् वक् हालत विच अमले के बच निकलन के सिस्टम से पैराशूट आधारित ऐलान सिस्टम का विखाला करनगियां। एह खबरां तुसीं आकाशवाणी तो सुन रहे हो।
ਰਾਜ ਸਭਾ ਦੇ ਸਾਬਕਾ ਮੈਂਬਰ ਡੀ ਆਰ ਮਸਥਨ ਦਾ ਅੱਜ ਚੇਨਈ ਵਿਚ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ। ਉਹ 66 ਸਾਲਾਂ ਦੇ ਸਨ। ਉਹ 1995 ਤੋਂ 2001 ਤੱਕ AIADMK ਤੋਂ ਰਾਜ ਸਭਾ ਲਈ ਨਾਮਜ਼ਦ ਕੀਤੇ ਗਏ ਸਨ। ਬਾਅਦ ਵਿਚ ਉਹ DMK ਵਿਚ ਸ਼ਾਮਲ ਹੋ ਗਏ ਅਤੇ ਪਾਰਟੀ ਦੇ ਘੱਟ ਗਿਣਤੀ ਵਿੰਗ ਦੇ ਵਿਚ ਬਹੁਤ ਜ਼ਿਆਦਾ ਸਰਗਰਮ ਸਨ। ਸਰਕਾਰ ਨੇ ਹਵਾਈ ਅੱਡਾ ਆਪਰੇਟਰਾਂ ਨੂੰ ਭੀੜਭਾੜ ਵਾਲੇ ਸਮੇਂ ਦੌਰਾਨ ਹਵਾਈ ਮੁਸਾਫਰਾਂ ਲਈ ਇਕ ਝੰਝਟ ਮੁਕਤ ਹਵਾਈ ਸਫ਼ਰ ਦੀ ਸਹੁਲਤ ਦੇਣ ਦੀ ਵਾਧੂ ਸਮਰੱਥਾ ਬਣਾਉਣ ਅਤੇ ਆਪਣੇ ਸਿਸਟਮ ਨੂੰ ਮੁੜ ਤੋਂ ਡਿਜ਼ਾਇਨ ਕਰਨ ਲਈ ਕਿਹੈ। ਇਹ ਦਿਸ਼ਾ ਨਿਰਦੇਸ਼ ਕੱਲ੍ਹ ਸਿਵਲ ਹਵਾਬਾਜ਼ੀ ਬਾਰੇ ਸਕੱਤਰ ਰਾਜੀਵ ਬਾਂਸਲ ਵੱਲੋਂ ਕਰਾਈ ਗਈ ਮੀਟਿੰਗ ਦੌਰਾਨ ਦਿੱਤੇ ਗਏ ਨੇ। ਇਹ ਮੀਟਿੰਗ ਬੰਗਲੁਰੂ ਅਤੇ ਮੁੰਬਈ ਹਵਾਈ ਅੱਡਿਆਂ ਤੋਂ ਭੀੜਭਾੜ ਵਾਲੇ ਸਮੇਂ ਦੌਰਾਨ ਦਬਾਅ ਘੱਟ ਕਰਨ ਲਈ ਚੁੱਕੇ ਗਏ ਕਦਮਾਂ ਜਾਂ ਜਾਇਜ਼ਾ ਲੈਣ ਲਈ ਸੱਦੀ ਗਈ ਸੀ। ਇਸ ਮੀਟਿੰਗ ਵਿਚ ਸਿਵਲ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਅਤੇ ਸਿਵਲ ਹਵਾਬਾਜ਼ੀ ਸੁਰੱਖਿਆ ਬਾਰੇ ਬਿਊਰੋ ਤੋਂ ਸੀਨੀਅਰ ਅਧਿਕਾਰੀਆਂ ਅਤੇ ਬੰਗਲੁਰੂ ਅਤੇ ਮੁੰਬਈ ਦੇ ਹਵਾਈ ਅੱਡਾ ਆਪਰੇਟਰਾਂ ਵੱਲੋਂ ਹਿੱਸਾ ਲਿਆ ਗਿਆ। ਹਵਾਈ ਆਪਰੇਟਰਾਂ ਨੂੰ ਆਪਣੀਆਂ ਕਾਰਵਾਈਆਂ ਦੇ ਵੱਖ ਵੱਖ ਪਹਿਲੂਆਂ ਬਾਰੇ ਰੋਜ਼ਾਨਾ ਦੀ ਰਿਪੋਰਟ ਦੇਣ ਦੀ ਸਲਾਹ ਦਿੱਤੀ ਗਈ ਏ। ਸਿਵਲ ਹਵਾਬਾਜ਼ੀ ਮੰਤਰਾਲੇ ਨੇ ਕਿਹਾ ਕਿ ਹਾਲਤ ਦੀ ਲਗਾਤਾਰ ਨਿਗਰਾਨੀ ਅਤੇ ਸਮਰੱਥਾ ਨੂੰ ਵਧਾਉਣ ਨਾਲ ਹਾਲਤ ਵਿਚ ਸੁਧਾਰ ਹੋਇਆ ਅਤੇ ਆਉਂਦੇ ਦਿਨਾਂ ਵਿਚ ਇਸ ਦੇ ਹੋਰ ਸੁਕਾਲਾ ਹੋਣ ਦੀ ਸੰਭਾਵਨਾ ਏ। ਵਪਾਰ ਦੇ ਸਨਅਤ ਮੰਤਰੀ ਪਿਊਸ਼ ਗੋਇਲ ਨੇ ਕੱਲ੍ਹ ਨਵੀਂ ਦਿੱਲੀ ਵਿਚ ਸਾਂਝੇ ਸੇਵਾ ਕੇਂਦਰਾਂ CST ਅਤੇ ਭਾਰਤੀ ਡਾਕ ਵਿਭਾਗ ਰਾਹੀਂ ਸਰਕਾਰੀ ਈ ਮਾਰਕੀਟ ਪਲੇਸ ਸੇਵਾਵਾਂ ਜੈਮ ਸ਼ੁਰੂ ਕੀਤੀਆਂ ਨੇ। ਭਾਰਤੀ ਡਾਕ ਅਤੇ CST ਦਾ ਜੈਮ ਨਾਲ ਸੰਗਠਨ ਸਰਕਾਰੀ ਖਰੀਦ ਵਿਚ ਦੇਸ਼ ਦੇ ਆਖਰੀ ਕੋਨੇ ਵਿਚ ਬੈਠੇ ਖਰੀਦਦਾਰ ਵਿਕਰੇਤਾਵਾਂ ਅਤੇ ਸੇਵਾ ਮੁਹੱਈਆ ਕਰਾਂ ਲਈ ਫਾਇਦੇਮੰਦ ਸਾਬਤ ਹੋਏਗਾ। ਇਸ ਮੌਕੇ ਤੇ ਬੋਲਦਿਆਂ ਸ੍ਰੀ ਗੋਇਲ ਨੇ ਕਿਹਾ ਕਿ ਜੈਮ ਨੇ ਖਰੀਦ ਪ੍ਰਕਿਰਿਆਵਾਂ ਵਿਚ ਵੱਡੀ ਤਬਦੀਲੀ ਕਰਕੇ ਅਤੇ ਸਰਕਾਰੀ ਖਰੀਦ ਵਿਚ ਲੋੜੀਂਦੀ ਪਾਰਦਰਸ਼ਤਾ ਲਿਆ ਕੇ ਦੇਸ਼ ਅੰਦਰ ਸਭ ਤੋਂ ਵੱਡੀਆਂ ਬਦਲਾਅ ਪ੍ਰਬੰਧ ਪ੍ਰਕਿਰਿਆਵਾਂ ਵਿਚੋਂ ਇਕ ਲਿਆਂਦੀ ਏ। ਸ੍ਰੀ ਗੋਇਲ ਨੇ ਕਿਹਾ ਕਿ ਸਰਕਾਰ ਸਾਰੇ ਸਿਸਟਮ ਨੂੰ ਭ੍ਰਿਸ਼ਟਾਚਾਰ ਮੁਕਤ ਅਤੇ ਪਾਰਦਰਸ਼ੀ ਬਣਾਉਣ ਲਈ ਅਣਥੱਕ ਕੰਮ ਕਰ ਰਹੀ ਏ। ਪੁਡੂਚੇਰੀ ਸਕੂਲੀ ਸਿੱਖਿਆ ਵਿਭਾਗ ਨੇ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਲਈ ਸਾਰੇ ਹਾਈ ਸਕੂਲਾਂ ਅਤੇ ਹਾਇਰ ਸੈਕੰਡਰੀ ਸਕੂਲਾਂ ਨੂੰ ਨਿਰਦੇਸ਼ ਦਿੱਤੈ ਕਿ ਉਹ CBSE ਮਾਨਤਾ ਲਈ ਅਪਲਾਈ ਕਰਨ। ਸਿੱਖਿਆ ਬਾਰੇ ਜੁਆਇੰਟ ਡਾਇਰੈਕਟਰ ਨੇ ਸਾਰੇ ਸਕੂਲਾਂ ਨੂੰ ਨਿਰਦੇਸ਼ ਦਿੱਤਾ ਕਿ ਉਹ CBSE ਮਾਨਤਾ ਲਈ ਸਾਰੇ ਸਬੰਧਤ ਦਸਤਾਵੇਜ਼ਾਂ ਨੂੰ ਇਸ ਮਹੀਨੇ ਦੀ 21 ਤਰੀਕ ਤੱਕ ਸਕੂਲੀ ਸਿੱਖਿਆ ਬਾਰੇ ਵਿਭਾਗ ਕੋਲ ਜਮ੍ਹਾਂ ਕਰਵਾ ਦੇਣ। ਮੌਜੂਦਾ ਸਮੇਂ ਕੇਂਦਰੀ ਪ੍ਰਬੰਧਤ ਪ੍ਰਦੇਸ਼ ਵਿਚ 3 ਸਿੱਖਿਆ ਸਿਸਟਮ ਚੱਲ ਰਹੇ ਨੇ, ਤਮਿਲਨਾਡੂ ਬੋਰਡ, ਆਂਧਰਾ ਪ੍ਰਦੇਸ਼ ਬੋਰਡ ਅਤੇ ਕੇਰਲਾ ਬੋਰਡ। ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਨੇ ਮਿਆਂਮਾਰ ਵਿਚ ਹਿੰਸਾ ਖਤਮ ਕਰਨ ਦੀ ਮੰਗ ਅਤੇ ਅਹੁਦੇ ਤੋਂ ਹਟਾਏ ਗਏ ਨੇਤਾ ਆਉਂਗ ਸਾਂਗ ਸੂਚੀ ਸਮੇਤ ਸਾਰੇ ਸਿਆਸੀ ਕੈਦੀਆਂ ਨੂੰ ਰਿਹਾਅ ਕਰਨ ਲਈ ਫੌਜੀ ਜੁਨਟਾ ਨੂੰ ਅਪੀਲ ਕਰਨ ਲਈ ਇਸ ਬਾਰੇ ਆਪਣਾ ਪਹਿਲਾ ਮਤਾ ਪ੍ਰਵਾਨ ਕੀਤਾ। 77 ਸਾਲਾਂ ਕੀ ਤਕਰੀਬਨ 2 ਸਾਲ ਪਹਿਲਾਂ ਫੌਜ ਵੱਲੋਂ ਉਨ੍ਹਾਂ ਦੀ ਸਰਕਾਰ ਦਾ ਤਖ਼ਤਾ ਪਲਟਣ ਤੋਂ ਲੈ ਕੇ ਕੈਦ ਵਿਚ ਨੇ। 15 ਮੈਂਬਰੀ ਕੌਂਸਲ ਚੀਨ ਅਤੇ ਰੂਸ ਨਾਲ ਮਿਆਂਮਾਰ ਦੇ ਚੱਲ ਰਹੇ ਸੰਕਟ ਨਾਲ ਨਜਿੱਠਣ ਦੇ ਢੰਗ ਤਰੀਕੇ ਲੱਭਣ ਦੀ ਲੰਮੇ ਸਮੇਂ ਤੋਂ ਕੋਸ਼ਿਸ਼ ਕਰ ਰਹੀ ਏ। ਦੋਵੇਂ ਦੇਸ਼ ਬੁੱਧਵਾਰ ਨੂੰ ਹੋਈ ਵੋਟਿੰਗ ਵਿਚ ਭਾਰਤ ਦੇ ਨਾਲ ਬਾਹਰ ਰਹੇ ਬਾਕੀ ਬਚੇ 12 ਮੈਂਬਰਾਂ ਨੇ ਇਸ ਮਤੇ ਦੇ ਹੱਕ ਵਿਚ ਵੋਟ ਪਾਈ। ਭਾਰਤ ਤੇ ਬੰਗਲਾਦੇਸ਼ ਦਰਮਿਆਨ ਦੂਜਾ ਤੇ ਆਖਰੀ ਕ੍ਰਿਕਟ ਟੈਸਟ ਮੈਚ ਢਾਕਾ ਵਿਚ ਸ਼ੇਰੇ ਬੰਗਲਾ ਨੈਸ਼ਨਲ ਸਟੇਡੀਅਮ ਵਿਚ ਖੇਡਿਆ ਜਾ ਰਿਹੈ। ਪਹਿਲੇ ਦਿਨ ਬੰਗਲਾਦੇਸ਼ ਨੇ ਆਖਰੀ ਖ਼ਬਰਾਂ ਮਿਲਣ ਸਮੇਂ 5 ਵਿਕਟਾਂ ਪਿੱਛੇ 184 ਦੌੜਾਂ ਬਣਾ ਲਈਆਂ ਨੇ। ਪਹਿਲਾਂ ਮੇਜ਼ਬਾਨ ਟੀਮ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਭਾਰਤੀ ਟੀਮ 2 ਮੈਚਾਂ ਦੀ ਸੀਰੀਜ਼ ਵਿਚ 1-0 ਨਾਲ ਅੱਗੇ ਹੈ। ਭਾਰਤ ਨੇ ਸੰਯੁਕਤ ਰਾਸ਼ਟਰ ਅਮਨ ਦਲਾਂ ਦੇ ਮਾਨਸਿਕ ਸਿਹਤ ਬਾਰੇ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਦੇ ਮਤੇ ਦੀ ਹਮਾਇਤ ਕੀਤੀ ਏ। ਸੰਯੁਕਤ ਰਾਸ਼ਟਰ ਲਈ ਭਾਰਤ ਦੇ ਸਥਾਈ ਰਾਜਦੂਤ ਰੁਚੀਰਾ ਕੰਬੋਜ ਨੇ ਕਿਹਾ ਕਿ ਸਾਲਾਂ ਤੋਂ ਵੱਡੇ ਦਲਾਂ ਨਾਲ ਯੋਗਦਾਨ ਪਾਉਣ ਵਾਲੇ ਦੇਸ਼ਾਂ ਚੋਂ ਇਕ ਭਾਰਤ ਸੰਯੁਕਤ ਰਾਸ਼ਟਰ ਅਮਨ ਦਲਾਂ ਦੀ ਸੁਰੱਖਿਆ ਤੇ ਭਲਾਈ ਨੂੰ ਉੱਚ ਤਰਜੀਹ ਦਿੰਦਾ ਹੈ। ਆਖਰ ਵਿਚ ਖਾਸ ਖਬਰਾਂ ਇਕ ਵਾਰ ਫਿਰ ਸੁਣ ਲਓ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਦੁਪਹਿਰ ਬਾਅਦ ਦੇਸ਼ ਵਿਚ ਕੋਵਿਡ ਸਬੰਧੀ ਹਾਲਤ ਤੇ ਸਬੰਧਤ ਪਹਿਲੂਆਂ ਦਾ ਜਾਇਜ਼ਾ ਲੈਣਗੇ। ਵਿਸ਼ਵ ਸਿਹਤ ਸੰਸਥਾ WHO ਨੇ ਚੀਨ ਵਿਚ ਕੋਰੋਨਾ ਵਾਇਰਸ ਸਬੰਧੀ ਪੈਦਾ ਹੋ ਰਹੀ ਹਾਲਤ ਤੇ ਚਿੰਤਾ ਜ਼ਾਹਰ ਕੀਤੀ ਏ। ਪਾਰਲੀਮੈਂਟ ਦੀਆਂ ਦੋਹਾਂ ਸਭਾਵਾਂ ਵਿਚ ਭਾਰਤ ਚੀਨ ਮੁੱਦੇ ਤੇ ਸ਼ੋਰ ਸ਼ਰਾਬਾ ਹੋਇਆ। ਲੋਕ ਸਭਾ ਦੁਪਹਿਰ ਬਾਅਦ 2 ਵਜੇ ਤੱਕ ਉਠਾ ਦਿੱਤੀ ਗਈ ਏ ਅਤੇ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਨੇ ਮਿਆਂਮਾਰ ਬਾਰੇ ਇਕ ਮਤਾ ਪਾਸ ਕੀਤਾ ਜਿਸ ਵਿਚ ਫੌਜੀ ਜੁਨਟਾ ਨੂੰ ਆਉਂਗ ਸਾਂਗ ਸੂਚੀ ਸਮੇਤ ਸਾਰੇ ਸਿਆਸੀ ਕੈਦੀਆਂ ਦੀ ਰਿਹਾਈ ਲਈ ਕਿਹਾ ਏ। ਇਸ ਦੇ ਨਾਲ ਹੀ ਆਕਾਸ਼ਵਾਣੀ ਤੋਂ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ।